ਸਤਿ ਸ਼੍ਰੀ ਅਕਾਲ ਵਿਦਿਆਰਥੀ ਦੋਸਤੋ, ਕਿਵੇਂ ਹਾਲ ਚਾਲ? ਤੁਹਾਡਾ ਉਮੀਦ ਹੈ ਕਿ ਸਾਰੇ ਸਹੀ ਹੋਵੋਗੇ ਅਤੇ ਸੁਰੱਖਿਅਤ ਹੋਵੋਗੇ। ਸੋ ਅੱਜ ਦੀ ਸਪੀਡ ਦੇ ਵਿੱਚ ਗੱਲ ਕਰਨੀ ਹੈ ਕਿ ਫਾਈਨਲ ਈਅਰ ਨੂੰ ਛੱਡ ਕੇ ਬਾਕੀ ਜੋ ਈਅਰ ਬਚਦੇ ਨੇ ਉਹ ਸਟੂਡੈਂਟਸ ਨੂੰ ਪ੍ਰਮੋਟ ਕੀਤਾ ਜਾ ਸਕਦਾ ਹੈ ਜਾਂ ਨਹੀਂ। ਅਤੇ ਫਿਰ ਆਪਾਂ ਨਾਲ ਹੀ ਗੱਲ ਕਰਾਂਗੇ ਜੋ ਫਾਈਨਲ ਈਅਰ ਦੇ ਪੇਪਰ ਹੋਣਗੇ ਉਹ ਆਫਲਾਈਨ ਹੋਣਗੇ ਜਾਂ ਫਿਰ ਆਨਲਾਈਨ ਹੋਣਗੇ, ਕਿਉਂਕਿ ਘੱਟ ਬੱਚੇ ਹੋਣਗੇ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਗਰ ਤੁਸੀਂ ਨਵੇਂ ਹੋ, ਅਤੇ ਨਾਲ ਹੀ ਦਬਾ ਲਿਓ ਬੈੱਲ ਆਈਕਨ, ਫਿਰ ਦਬਾ ਲਿਓ ਆਲ ਦਾ ਆਪਸ਼ਨ ਤਾਂ ਕਿ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸੋ ਦੇਖੋ, ਜਿਵੇਂ ਕਿ ਮੈਂ ਦੱਸਿਆ ਕਿ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਕਿ ਫਾਈਨਲ ਈਅਰ ਨੂੰ ਛੱਡ ਕੇ ਬਾਕੀ ਜਿਹੜੇ ਈਅਰ ਬਚਦੇ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਜਾ ਸਕਦਾ ਜਾਂ ਨਹੀਂ। ਦੇਖੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਕੋਵਿਡ ਦੇ ਕੇਸਿਸ ਨੇ ਲਗਾਤਾਰ ਵੱਧ ਰਹੇ ਨੇ, ਉਸ ਤੋਂ ਬਾਅਦ 25 ਜਨਵਰੀ ਤੱਕ ਹਰਿਆਣਾ ਦੇ ਵਿੱਚ ਜਿਹੜੇ ਸਕੂਲ ਅਤੇ ਕੋਲਜ ਨੇ ਉਹਨਾਂ ਨੇ ਵਧਾ ਦਿੱਤਾ ਗਾ, ਤਾਂ ਹੋ ਸਕਦਾ, ਮੈਨੂੰ ਲੱਗਦਾ ਕਿ 15 ਦੇ ਨੇੜੇ ਨੇੜੇ ਆ ਸਕਦਾ ਕੋਈ ਫੈਸਲਾ ਪੰਜਾਬ ਸਰਕਾਰ ਵੱਲੋਂ ਕਿ ਉਹ ਵੀ ਹੋ ਸਕਦਾ ਕਿ ਐਕਸਟੈਂਡ ਕਰ ਦੇਵੇ ਇਹਨਾਂ ਜੋ ਗਾਈਡਲਾਈਨਸ ਨੇ ਜੋ ਜਾਰੀ ਰਹਿਣਗੀਆਂ। ਸੋ ਜਿਸ ਤਰ੍ਹਾਂ ਕਿ ਆਪਾਂ ਦੇਖੀਏ ਕਿ ਵੀ ਜਿਹੜੇ ਫਾਈਨਲ ਈਅਰ ਨੂੰ ਛੱਡ ਕੇ ਦੂਸਰੇ ਵਿਦਿਆਰਥੀ ਬਚਦੇ ਨੇ ਉਹ ਪ੍ਰਮੋਟ ਕੀਤੇ ਜਾ ਸਕਦੇ ਨੇ, ਕਿਉਂਕਿ ਟਾਈਮ ਬਹੁਤ ਘੱਟ ਹੈ, ਹੈ ਨਾ। ਇੰਨਾ ਮਾਇਨੇ ਨਹੀਂ ਰੱਖਦੀਆਂ ਫਾਈਨਲ ਈਅਰ ਨੂੰ ਛੱਡ ਕੇ ਜਿਹੜੇ ਬਾਕੀ ਈਅਰ ਬਚਦੇ ਨੇ ਕਿ ਉਹਨਾਂ ਦੇ ਭਵਿੱਖ ਉਹਦੇ ਤੈਅ ਹੋਵੇ। ਫਾਈਨਲ ਈਅਰ ਦਾ ਜ਼ਰੂਰੀ ਨੇ, ਪੇਪਰ ਹੋਣਗੇ ਹੀ ਹੋਣਗੇ ਅਗਰ ਬਾਕੀ ਪ੍ਰਮੋਟ ਹੋ ਜਾਂਦੇ ਨੇ। ਫਾਈਨਲ ਈਅਰ ਦੇ ਜੇ ਹੋਏ ਵੀ, ਕਿਉਂਕਿ ਘੱਟ ਬੱਚੇ ਹੋਣਗੇ ਅਤੇ ਆਨਲਾਈਨ ਹੀ ਉਹਨਾਂ ਦੇ ਹੋ ਸਕਦੇ ਹੈਗੇ, ਹੈ ਨਾ। ਇਸ ਤੋਂ ਮਤਲਬ 6-30 ਤਾਂ ਨਹੀਂ ਹੋ ਸਕਦੇ, ਅਤੇ ਉਹ ਇਸ ਤਰ੍ਹਾਂ ਹੀ ਹੋਣਗੇ ਕਿ ਕੋਈ ਛੁੱਟੀ ਨਹੀਂ ਦਿੱਤੀ ਜਾਊਗੀ ਡੇਟ ਸ਼ੀਟ 'ਤੇ ਜੋ ਆਊਗੀ, ਅਤੇ ਜਲਦੀ ਤੋਂ ਜਲਦੀ ਨੇ ਜਿਹੜੇ ਪੇਪਰ ਉਹ ਨਿਬੇੜ ਦਿੱਤੇ ਜਾਣਗੇ, ਤਾਂ ਕਿ ਅਗਲਾ ਸੈਮ ਜਿਹੜਾ ਸ਼ੁਰੂ ਕੀਤਾ ਜਾਵੇ, ਤਾਂ ਕਿ ਅਗਲੇ ਸੈਮ ਨੂੰ ਟਾਈਮ ਖਰਾਬ ਹੋਣ ਤੋਂ ਬਚਾਇਆ ਜਾ ਸਕੇ। ਅਗਰ ਗੱਲ ਕਰੀਏ ਕਿ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ 15 ਜਨਵਰੀ ਤੱਕ ਸਕੂਲ ਅਤੇ ਕੋਲਜ ਨੇ ਜਿਹੜੇ ਬੰਦ ਨੇ, ਅਤੇ ਗਾਈਡਲਾਈਨਸ ਜੋ ਪੰਜਾਬ ਸਰਕਾਰ ਨੇ ਜਾਰੀ ਕੀਤੀਆਂ ਨੇ ਉਹ ਯੂਨੀਵਰਸਿਟੀ ਵੱਲੋਂ ਵੀ ਫੋਲੋ ਕੀਤੀ ਜਾ ਰਹੀਆਂ ਨੇ, ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਕਿ 15 ਦੇ ਆਸ ਪਾਸ ਇੱਕ ਮਤਲਬ ਹੋਰ ਨਵੀਂ ਗਾਈਡਲਾਈਨ ਜਾਰੀ ਹੋ ਸਕਦੀਆਂ ਨੇ, ਕਿਉਂਕਿ ਕਰੋਨਾ ਦੇ ਕੇਸਿਸ ਨੇ ਲਗਾਤਾਰ ਵੱਧ ਰਹੇ ਨੇ ਹਰਿਆਣੇ ਦੇ ਵਿੱਚ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 25 ਤਰੀਕ ਤੱਕ ਨੇ ਵਧਾ ਦਿੱਤਾ ਹੈਗਾ ਉਹਨਾਂ ਨੇ, ਬੰਦ ਕਰ ਦਿੱਤੇ ਨੇ ਸਕੂਲ ਅਤੇ ਕੋਲਜ, ਤਾਂ ਹੋ ਸਕਦਾ ਕਿ ਆਪਣੇ ਪੰਜਾਬ ਦੇ ਵਿੱਚ ਵੀ ਇਹੀ ਗਾਈਡਲਾਈਨਸ ਜਲਦੀ ਤੋਂ ਜਲਦੀ ਜਾਰੀ ਹੋਣ। ਤਾਂ ਮੈਨੂੰ ਲੱਗਦਾ ਕਿ ਹੋਰ ਤਰੀਕਾ ਹੈ ਨਹੀਂ ਯੂਨੀਵਰਸਿਟੀ ਕੋਲ ਕੋਈ, ਜਿਸ ਤਰ੍ਹਾਂ ਨਾਲ ਉਹ ਕਿ ਆਫਲਾਈਨ ਕਨੈਕਟ ਕਰਵਾ ਸਕੇ। ਭਾਵੇਂ ਜਿਹੜੇ ਟੀਚਰ ਨੇ, ਹੈ ਨਾ, ਬਾਕੀ ਉਹ ਆ ਵੀ ਰਹੇ ਨੇ ਹੜਤਾਲਾਂ ਤੋਂ ਵਾਪਸ ਆ ਗਏ, ਪਰ ਉਹਨਾਂ ਦੀ, ਹੈ ਨਾ, ਇਲੈਕਸ਼ਨ ਦੇ ਵਿੱਚ ਵੀ ਡਿਊਟੀ ਲੱਗਣੀ ਹੈ, ਟ੍ਰੇਨਿੰਗ ਹੋਣੀ ਉਹਨਾਂ ਦੀ, ਹੈ ਨਾ। ਸਾ ਮੈਨੂੰ ਲੱਗਦਾ ਵੀ ਬਹੁਤ ਘੱਟ ਸਮਾਂ ਰਹਿ ਜਾਊਗਾ, ਇਸ ਕਰਕੇ ਇਹਨਾਂ ਨੂੰ ਆਨਲਾਈਨ ਦਾ ਹੀ ਤਰੀਕਾ ਅਪਣਾਉਣਾ ਚਾਹੀਦਾ। ਸੋ ਇਹੀ ਸੀ, ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਬਸ, ਬਾਕੀ